ਤਾਂ ਸਲਮਾਨ ਖਾਨ ਦੇ ਘਰ ਤੇ ਹਮਲਾ ਕਰਨ ਵਾਲਿਆਂ ਦੀ ਤਸਵੀਰ ਸਾਹਮਣੇ ਆ ਗਈ ਹੈ, ਵੀਡੀਓ ਸਾਹਮਣੇ ਆ ਗਈ ਹੈ। ਵੀਡੀਓ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ ਦੋਨੇ ਹਮਲਾਵਰ। ਦੇਖੋ ਕਿਵੇਂ ਗੋਲੀਆਂ ਚਲਾ ਰਹੇ ਨੇ ਸਲਮਾਨ ਖਾਨ ਦੇ ਘਰ ਦੀਆਂ ਇਹ ਤਸਵੀਰਾਂ ਨੇ। ਸਲਮਾਨ ਖਾਨ ਦੇ ਘਰ ਬਾਹਰ ਤੁਹਾਨੂੰ ਦੱਸ ਦਈਏ ਕਿ 7 ਸੀਸੀਟੀਵੀ ਕੈਮਰੇ ਲੱਗੇ ਸੀ ਜਿਸ ਪਾਸੇ ਗੋਲੀਆਂ ਚੱਲੀਆਂ, ਉਹਨਾਂ ਦੇ ਵਿੱਚੋਂ ਇੱਕ 'ਚ ਇਹ ਹਮਲਾਵਰ ਕੈਦ ਹੋ ਗਏ ਨੇ। ਦੇਖੋ ਸਲਮਾਨ ਖਾਨ ਦੇ ਘਰ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਸਾਫ਼ ਇਹਨਾਂ ਹਮਲਾਵਰਾਂ ਨੂੰ ਦੇਖਿਆ ਜਾ ਸਕਦਾ ਹੈ। ਬਾਈਕ ਰੋਕੀ ਵੀ ਨਹੀਂ ਇਹਨਾਂ ਨੇ, ਚਲਾਉਂਦੇ ਚਲਾਉਂਦੇ ਗੋਲੀਆਂ ਚਲਾਈਆਂ ਨੇ, ਚਲਦੀ ਚਲਦੀ ਬਾਈਕ ਦੇ ਵਿੱਚ ਦੋਹਾਂ ਨੇ ਫਾਇਰਿੰਗ ਕੀਤੀ ਹੈ। ਪਿੱਛੇ ਜਿਹੜਾ ਸ਼ਖਸ ਬੈਠਾ ਹੈ, ਪਹਿਲਾਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ, ਇੱਕ ਤਸਵੀਰ ਦੇ ਵਿੱਚ ਇਹ ਦੋਨੇ ਜਣੇ ਕੈਦ ਹੋਏ ਨੇ ਜਿਸ ਦੇ ਵਿੱਚ ਇੱਕ ਮੁੰਡੇ ਨੇ, ਇੱਕ ਨੌਜਵਾਨ ਨੇ ਸ਼ਰਟ ਪਾਈ ਹੋਈ ਹੈ ਹਲਕੇ ਰੰਗ ਦੀ, ਉਸੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਕੱਪੜੇ ਤਾਂ ਚੇਂਜ ਕਰ ਲਏ ਇਹਨਾਂ ਨੇ, ਪਰ ਇਹ ਤਸਵੀਰਾਂ ਜਿਹੜੀਆਂ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ ਦੀਆਂ, ਸਲਮਾਨ ਖਾਨ ਦੇ ਘਰ ਬਾਹਰ ਸੀਸੀਟੀਵੀ ਕੈਮਰੇ ਲੱਗੇ ਨੇ ਗੈਲੈਕਸੀ ਅਪਾਰਟਮੈਂਟ ਦੇ ਬਾਹਰ, ਜਿੱਥੇ ਸਾਫ਼ ਸਾਫ਼ ਗੋਲੀਆਂ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ ਦੋਨੇ ਜਣੇ। ਦੇਖੋ ਹਮਲਾਵਰ ਨੇ, ਤਾਂ ਦੱਸ ਦਈਏ ਕਿ ਸਲਮਾਨ ਖਾਨ ਦੇ ਘਰ 'ਤੇ ਅੱਜ ਤੜਕਸਾਰ 5 ਵਜੇ ਗੋਲੀਆਂ ਚੱਲੀਆਂ ਨੇ, 6 ਰਾਊਂਡ ਫਾਇਰ ਹੋਏ ਨੇ। ਸਲਮਾਨ ਖਾਨ ਘਰ ਦੇ ਵਿੱਚ ਹੀ ਮੌਜੂਦ ਸਨ ਜਿਸ ਵੇਲੇ ਹਮਲਾ ਹੋਇਆ, ਤਾਂ ਇੱਕ ਗੋਲੀ ਸਲਮਾਨ ਖਾਨ ਦੇ ਘਰ ਦੇ ਅੰਦਰੋਂ ਵੀ ਬਰਾਮਦ ਹੋਈ ਹੈ। ਤਾਂ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਇਹ ਹਮਲਾ ਕਰਵਾਇਆ ਗਿਆ ਹੈ, ਪਰ ਨਿਊਜ਼ 18 ਪੰਜਾਬ ਇਸ ਗੱਲ ਦੀ ਗਰੰਟੀ ਨਹੀਂ ਲੈਂਦਾ, ਨਾ ਹੀ ਪੁਸ਼ਟੀ ਲੈਂਦਾ ਹੈ ਕਿ ਪੋਸਟ ਜਿਹੜੀ ਵਾਇਰਲ ਹੋ ਰਹੀ ਹੈ ਉਹ ਸੱਚ ਹੈ, ਫੇਕ ਵੀ ਹੋ ਸਕਦੀ ਹੈ। ਪਰ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਪਹਿਲਾਂ ਵੀ ਸਲਮਾਨ ਖਾਨ ਨੂੰ ਕਈ ਧਮਕੀਆਂ ਦੇ ਚੁੱਕਾ ਹੈ। ਉਸਦਾ ਕਹਿਣਾ ਇਹ ਹੈ ਕਿ ਸਲਮਾਨ ਖਾਨ ਉਹਨਾਂ ਦੇ ਮੰਦਿਰ ਦੇ ਵਿੱਚ ਆ ਕੇ ਜਿਹੜਾ ਕਾਲਾ ਹਿਰਨ ਉਹਨਾਂ ਦੇ ਵੱਲੋਂ ਮਾਰਿਆ ਗਿਆ ਸੀ ਉਸਦੀ ਮਾਫ਼ੀ ਮੰਗ ਲੈਣ ਤਾਂ ਉਹ ਜਾਨ ਬਖਸ਼ ਦੇਵੇਗਾ। ਪਰ ਸਲਮਾਨ ਖਾਨ ਦੇ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਜਾਂਦੀ, ਨਾ ਹੀ ਲਾਰੈਂਸ ਬਿਸ਼ਨੋਈ ਨੂੰ ਜਵਾਬ ਦਿੱਤਾ ਜਾਂਦਾ ਹੈ। ਲਾਰੈਂਸ ਬਿਸ਼ਨੋਈ ਹਰ ਵਾਰੇ ਹੀ ਕਹਿੰਦਾ ਹੈ ਕਿ ਸਲਮਾਨ ਖਾਨ ਨੂੰ ਜ਼ਰੂਰ ਮਾਰਾਂਗਾ, ਸਲਮਾਨ ਖਾਨ ਨੂੰ ਜ਼ਰੂਰ ਮਾਰਾਂਗਾ। ਪਹਿਲਾਂ ਵੀ ਕਈ ਇੰਟਰਵਿਊਜ਼ ਦੇ ਵਿੱਚ ਕਈ ਬਿਆਨ ਦਿੱਤੇ ਨੇ ਉਸਨੇ, ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਸਲਮਾਨ ਖਾਨ ਨੂੰ ਜ਼ਰੂਰ ਮਾਰਿਆ ਜਾਵੇਗਾ। ਤਾਂ ਸਲਮਾਨ ਖਾਨ 'ਤੇ ਹਮਲਾ ਹੋਇਆ ਹੈ, ਜਿਸ ਤੋਂ ਬਾਅਦ ਇੱਕ ਪੋਸਟ ਵਾਇਰਲ ਹੋਈ ਅਤੇ ਹੁਣ ਇਹ ਵੀਡੀਓ ਵਾਇਰਲ ਹੋ ਰਹੀ ਹੈ। ਸਲਮਾਨ ਖਾਨ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ ਦੇਖ ਸਕਦੇ ਹੋ, ਤੜਕਸਾਰ ਸਵੇਰ ਦਾ ਟਾਈਮ ਹੈ, ਹਲਕਾ ਹਲਕਾ ਚਾਨਣ ਹੋਇਆ ਹੈ, ਇੱਕ ਐਕਟਿਵਾ ਖੜ੍ਹੀ ਹੈ ਬਾਹਰ ਅਤੇ ਕੁਝ ਗੱਡੀਆਂ ਸਾਹਮਣੇ ਪਾਰਕ ਹੋਈਆਂ ਨੇ, ਗਲੀ ਦੇ ਵਿੱਚ ਕੋਈ ਵੀ ਨਹੀਂ ਹੈ। ਅਤੇ ਜਿਹੜਾ ਗਲੈਕਸੀ ਅਪਾਰਟਮੈਂਟ ਦੇ ਸਾਹਮਣੇ ਦਾ ਇਲਾਕਾ ਹੈ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਕੈਮਰੇ ਲੱਗੇ ਹੋਏ ਨੇ, 5 ਤੋਂ 6 ਕੈਮਰੇ ਲੱਗੇ ਹੋਏ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ, ਜਿਸ ਦੇ ਵਿੱਚ ਇਹ ਹਮਲੇ ਦੀ ਸਾਰੀ ਵੀਡੀਓ ਕੈਦ ਹੋ ਗਈ ਹੈ। ਤਾਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਨਿਊਜ਼ 18 ਪੰਜਾਬ 'ਤੇ ਦਿਖਾ ਰਹੇ ਹਾਂ, ਸਭ ਤੋਂ ਪਹਿਲੀਆਂ ਤਸਵੀਰਾਂ ਤੁਹਾਨੂੰ ਨਿਊਜ਼ 18 ਪੰਜਾਬ ਦਿਖਾ ਰਿਹਾ ਹੈ। ਅਹਿਮ ਜਾਣਕਾਰੀ ਹੈ ਸਲਮਾਨ ਖਾਨ 'ਤੇ ਹੋਏ ਹਮਲੇ ਨਾਲ ਜੁੜੀ ਹੋਈ। ਤਾਂ ਦੱਸ ਦਈਏ ਕਿ ਸਲਮਾਨ ਖਾਨ 'ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ, 6 ਰਾਊਂਡ ਫਾਇਰ ਕੀਤੇ ਗਏ ਨੇ। ਤਾਂ 6 ਰਾਊਂਡ ਜਿਹੜੇ ਫਾਇਰ ਕੀਤੇ ਗਏ ਉਹਨਾਂ ਦੇ ਵਿੱਚੋਂ ਇੱਕ ਸਲਮਾਨ ਖਾਨ ਦੇ ਘਰ ਦੇ ਅੰਦਰੋਂ ਵੀ ਬਰਾਮਦ ਹੋਇਆ। ਤਾਂ ਵੱਡੀ ਖਬਰ ਹੈ, ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸਲਮਾਨ ਖਾਨ ਦੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੀ, ਜਿਸ ਦੇ ਵਿੱਚ ਸਾਫ਼ ਸਾਫ਼ ਦੇਖਿਆ ਜਾ ਸਕਦਾ ਹੈ ਕਿ ਹਮਲਾਵਰ ਗੋਲੀਆਂ ਚਲਾ ਰਹੇ ਨੇ, ਚਲਦੀ ਚਲਦੀ ਬਾਈਕ ਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਨੇ। ਦੇਖ ਸਕਦੇ ਹੋ ਸਾਫ਼ ਸਾਫ਼ ਇਹ ਧਮਕੀ ਦੇਣ ਦਾ ਇਰਾਦਾ ਲੱਗ ਰਿਹਾ ਸੀ, ਕਿਉਂਕਿ ਇਹਨਾਂ ਦੇ ਵੱਲੋਂ ਖੜ੍ਹੇ ਹੋ ਕੇ ਗੋਲੀਆਂ ਨਹੀਂ ਮਾਰੀਆਂ ਗਈਆਂ, ਚਲਦੀ ਚਲਦੀ ਬਾਈਕ ਦੇ ਵਿੱਚ ਇਹਨਾਂ ਨੇ ਗੋਲੀਆਂ ਮਾਰੀਆਂ ਨੇ। ਹਾਲਾਂਕਿ ਸੀਸੀਟੀਵੀ ਕੈਮਰਾ ਥੋੜ੍ਹੀ ਦੂਰ ਲੱਗਾ ਹੈ ਤਾਂ ਮੋਟਰਸਾਈਕਲ ਦਾ ਨੰਬਰ ਵੀ ਸਾਹਮਣੇ ਨਹੀਂ ਆਇਆ, ਪਰ ਹਰ ਪਲ ਦੀ ਅਪਡੇਟ ਤੁਹਾਨੂੰ ਦੇਵਾਂਗੇ। ਨਿਊਜ਼ 18 ਦੇ ਨਾਲ ਜੁੜੇ ਰਹੋ, ਉਹਨਾਂ ਚਿਰ ਦੇਖੋ ਇਹ ਸੀਸੀਟੀਵੀ ਤਸਵੀਰਾਂ, ਐਕਸਕਲੂਸਿਵ ਸੀਸੀਟੀਵੀ ਤਸਵੀਰਾਂ ਜਿਹੜੀਆਂ ਨਿਊਜ਼ 18 ਪੰਜਾਬ ਤੁਹਾਨੂੰ ਦਿਖਾ ਰਿਹਾ ਹੈ।